ਅਨਮੋਲ ਜੀ, ਜਦੋਂ ਅਰਵਿੰਦ ਕੇਜਰੀਵਾਲ ਦੀ ਰਿਹਾਈ ਹੋਣੀ ਹੈ, ਉਹਨੂੰ ਲੈ ਕੇ ਵੀ ਕੋਈ ਤਿਆਰੀ ਚੱਲ ਰਹੀ ਹੈ ਕਿ ਦਿੱਲੀ ਜਾਣਾ ਸਵਾਗਤ ਕਰਨ? ਹੁਣ ਦਿੱਲੀ ਜਾ ਰਹੇ ਹਾਂ, ਇੱਥੋਂ ਸਿੱਧਾ ਸਾਡੇ ਨੇਤਾ ਬਾਹਰ ਆ ਰਹੇ ਨੇ, ਉਹਨਾਂ ਨਾਲ ਪੂਰੇ ਉਤਸ਼ਾਹ ਨਾਲ ਜਿਹੜਾ ਉਹਨਾਂ ਦਾ ਸਵਾਗਤ ਕੀਤਾ ਜਾਊਗਾ। ਪੰਜਾਬ ਦੀ ਸਮੁੱਚੀ ਲੀਡਰਸ਼ਿਪ ਜਿਹੜੀ ਉਹ ਦਿੱਲੀ ਪਹੁੰਚ ਰਹੀ ਹੈ ਜੀ, ਉਹਨਾਂ ਦੇ ਸਵਾਗਤ ਦੇ ਲਈ। ਉਹਨਾਂ ਦੇ ਬੱਚੇ ਹਾਂ ਅਸੀਂ, ਉਹਨਾਂ ਦੀ ਇੱਕ ਜਿਹੜੇ ਦੇਸ਼ 'ਚ ਉਹਨਾਂ ਨੇ ਕ੍ਰਾਂਤੀ ਉਠਾਈ ਸੀ, ਉਹਨੂੰ ਦੇਖ ਕੇ ਹੀ ਅਸੀਂ ਜਿਹੜਾ ਸਿਆਸਤ ਦਾ ਰੁੱਖ ਕੀਤਾ ਸੀ। ਸੋ ਸਾਡੇ ਤਾਂ ਕਹਿ ਲਓ ਕਿ ਦੁੱਗਣੀ ਜਾਨ ਸਰੀਰ 'ਚ ਹੋ ਗਈ ਹੈ ਕਿ ਸਾਡੇ ਨੇਤਾ ਬਾਹਰ ਆ ਗਏ ਨੇ। ਅੱਛਾ, ਸਵਾਗਤ ਕੀਤਾ ਜਾਏਗਾ, ਉਸ ਤੋਂ ਬਾਅਦ ਵਰਕਰ ਜਿਹੜੇ ਨੇ ਉਹ ਵੀ ਲਗਾਤਾਰ ਚਾਹੁੰਦੇ ਹੋਣਗੇ ਕਿ ਅਸੀਂ ਸੁਪਰੀਮੋ ਨੂੰ ਮਿਲਣਾ, ਕੋਈ ਇਸ ਤਰ੍ਹਾਂ ਦਾ ਪ੍ਰੋਗਰਾਮ ਵੀ ਤੁਹਾਨੂੰ ਲੱਗਦਾ ਹੈ ਕਿ ਤਿਆਰੀ ਹੋਏਗੀ? ਜ਼ਰੂਰ ਜੀ, ਅਰਵਿੰਦ ਕੇਜਰੀਵਾਲ ਜੀ ਜਿੰਨਾ ਦਿੱਲੀ ਨੂੰ ਪਿਆਰ ਕਰਦੇ, ਉਨਾ ਹੀ ਪਿਆਰ ਉਹ ਪੰਜਾਬ ਨੂੰ ਵੀ ਕਰਦੇ ਨੇ, ਤੇ ਪੰਜਾਬ 'ਚ ਆ ਕੇ ਸਾਰਿਆਂ ਨੂੰ ਮਿਲਣਗੇ, ਜ਼ਰੂਰ ਮਿਲਣਗੇ ਜੀ। ਅੱਛਾ, ਹਰਿਆਣਾ ਦੀਆਂ ਚੋਣਾਂ ਨੂੰ ਲੈ ਕੇ ਫਿਰ ਰਾਜਨੀਤੀ ਅਰਵਿੰਦ ਕੇਜਰੀਵਾਲ ਹੋਣੀ, ਫਿਰ ਲੱਗਦਾ ਹੈ ਕਿ ਬਾਹਰ ਆਉਂਦੇ ਹੀ ਨਾਲ ਦੀ ਨਾਲ ਜਿਹੜਾ ਹੈਗਾ ਇਲੈਕਸ਼ਨ ਵਾਲੇ ਪਾਸੇ ਜ਼ੋਰ ਜਮਾਇਸ਼ ਸ਼ੁਰੂ ਹੋ ਜਾਏਗੀ? ਬਿਲਕੁਲ ਕਰਨਗੇ ਜੀ, ਉਹਨਾਂ ਦਾ ਕੰਮ ਹੈ ਦੇਸ਼ ਦੇ ਵਿੱਚ ਤਬਦੀਲੀ ਲਿਆਉਣਾ। ਹਰਿਆਣਾ ਦੇ ਜੰਮੇ ਨੇ, ਹਰਿਆਣਾ ਦੇ ਪੁੱਤਰ ਨੇ, ਹਰਿਆਣਾ ਵੀ ਉਹਨਾਂ ਨੂੰ ਜਿੰਨਾ ਪੰਜਾਬ ਦੇ ਵਰਕਰ ਸਮੁੱਚੀ ਸਾਡੀ ਅਸੀਂ ਲੋਕ ਮਿਲਣ ਨੂੰ ਕਾਹਲੇ ਹਾਂ, ਉਸ ਤੋਂ ਜ਼ਿਆਦਾ ਹਰਿਆਣਾ ਕਾਹਲਾ ਹੋਣਾ। ਜਿੱਥੇ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਹੋਣੀ, ਅਨਮੋਲ ਜੀ ਜ਼ਮਾਨਤ ਆਖਿਰਕਾਰ ਮਿਲ ਗਈ ਹੈ? ਹਾਂਜੀ, ਜ਼ਮਾਨਤ ਮਿਲ ਗਈ ਹੈ। ਲੋਕਤੰਤਰ ਜਿਹੜਾ ਉਹ ਆਪਣੇ ਰੰਗ ਲਿਆਂਦਾ, ਇਹ ਲੋਕਤੰਤਰਿਕ ਡੈਮੋਕ੍ਰੇਟਿਕ ਕੰਟਰੀ ਹੈ, ਤੇ ਬਾਬਾ ਸਾਹਿਬ ਜੀ ਦੇ ਜਿਹੜੇ ਸੰਵਿਧਾਨ ਹੈ ਉਹਦੀ ਇੱਕ ਜਿੱਤ ਹੋਈ ਹੈ। ਇਹ ਪਤਾ ਲੱਗਦਾ ਕਿ ਸਾਡੇ ਦੇਸ਼ ਦਾ ਜਿਹੜਾ ਸੰਵਿਧਾਨ ਹੈ ਉਹ ਕਿੰਨਾ ਸ਼ਕਤੀਸ਼ਾਲੀ ਹੈ। ਇੱਕ ਇਮਾਨਦਾਰ ਬੰਦੇ ਨੂੰ, ਸਿਸਟਮ ਬਦਲਣ ਵਾਲੇ ਬੰਦੇ ਨੂੰ, ਇੱਕ ਸਿਰਫ ਕਿ ਉਹ ਪ੍ਰਚਾਰ ਨਾ ਕਰ ਸਕੇ ਇਲੈਕਸ਼ਨ ਤੋਂ ਪਹਿਲਾਂ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ, ਅੱਜ ਉਹ ਸੁਪਰੀਮ ਕੋਰਟ ਦੇ ਰਿਹਾਈ ਦੇ ਨਾਲ, ਜ਼ਮਾਨਤ ਦੇ ਨਾਲ ਬਾਹਰ ਆ ਰਹੇ ਨੇ। ਇੱਕ ਸਾਡੇ ਵਲੰਟੀਅਰਸ ਦੇ ਵਿੱਚ, ਸਾਡੀ ਲੀਡਰਸ਼ਿਪ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਸੀ, ਆਪਣੀ ਖੁਸ਼ੀ ਜ਼ਾਹਰ ਨਹੀਂ ਕਰ ਸਕਦੇ ਜੀ। ਇਸ ਕੇਸ ਨੂੰ ਲੈ ਕੇ ਬੀਜੇਪੀ ਲਗਾਤਾਰ ਹਮਲਾਵਰ ਸੀ ਅਰਵਿੰਦ ਕੇਜਰੀਵਾਲ ਤੇ, ਆਮ ਆਦਮੀ ਪਾਰਟੀ ਤੇ, ਔਰ ਲਗਾਤਾਰ ਅਸੀਂ ਦੇਖਦੇ ਰਹੇ ਹਾਂ ਕਿ ਸਵਾਲ ਚੱਕਦੇ ਰਹੇ ਨੇ ਇਮਾਨਦਾਰੀ ਨੂੰ ਲੈ ਕੇ। ਦੇਖੋ, ਇਹ ਸਾਰੇ ਹਮਲੇ ਇਲੈਕਸ਼ਨ ਤੋਂ ਪਹਿਲਾਂ ਸੀਗੇ, ਇਹ ਇਲੈਕਸ਼ਨ ਤੋਂ ਪਹਿਲਾਂ ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੇ ਲਈ ਜਿਹੜਾ ਜੇਲ੍ਹ ਦੇ ਵਿੱਚ ਭੇਜਿਆ ਗਿਆ। ਅੱਜ ਇਮਾਨਦਾਰ ਨੇਤਾ ਦੀ, ਇਮਾਨਦਾਰੀ ਦੀ ਅੱਜ ਇਨਸਾਫ ਮਿਲਿਆ, ਸੁਪਰੀਮ ਕੋਰਟ ਨੇ ਇਨਸਾਫ ਕੀਤਾ ਹੈ, ਤੇ ਅਸੀਂ ਬੜੇ ਖੁਸ਼ ਹਾਂ ਜੀ। CBI ਦਾ ਜਿਹੜਾ ਪੂਰੇ ਦਾ ਪੂਰਾ ਕੇਸ ਇੱਕ ਬਣਾਇਆ ਗਿਆ ਸੀ, ਉਹਨਾਂ ਦੀ ਰਿਹਾਈ ਨੂੰ, ਉਹਨਾਂ ਦੀ ਜ਼ਮਾਨਤ ਨੂੰ ਰੋਕਣ ਲਈ ਬਣਾਇਆ ਗਿਆ ਸੀ, ਤੇ ਅੱਜ ਅਸੀਂ ਇਸ ਫੈਸਲੇ ਤੋਂ ਬੇਹੱਦ ਖੁਸ਼ ਹਾਂ। ਉਹ ਕਹਿੰਦੇ ਵੀ ਜਾਨ ਆ ਜਾਂਦੀ ਹੈ ਤੇ ਇੱਕ ਖੁਸ਼ੀ ਦੀ ਲਹਿਰ ਦੌੜਦੀ ਹੈ, ਕਿਉਂਕਿ ਜਿਹੜੇ ਤੁਹਾਡੇ ਆਗੂ ਹੁੰਦੇ ਆ, ਜਿਹੜੇ ਅੱਗੇ ਲਾ ਕੇ ਤੁਰਦੇ ਨੇ, ਉਹਨਾਂ ਦਾ ਤੁਹਾਡੇ ਹਮੇਸ਼ਾ ਤੁਹਾਡੇ ਇਰਦ ਗਿਰਦ ਤੁਹਾਡੇ ਸਿਰ ਤੇ ਹੱਥ ਬੜਾ ਮਾਇਨੇ ਰੱਖਦੇ। ਹਰਿਆਣਾ ਇਲੈਕਸ਼ਨ ਦੇ ਵਿੱਚ ਜੀ, ਹਰਿਆਣਾ ਦੇ ਪੁੱਤਰ ਨੇ, ਹਰਿਆਣਾ ਦੇ ਜੰਮੇ ਨੇ, ਹਰਿਆਣਾ ਇਲੈਕਸ਼ਨ ਚ ਬੜਾ ਵੱਡਾ, ਜਦੋਂ ਆਪ ਜਾਣਗੇ ਪਹਿਲਾਂ ਹੀ ਉਤਸ਼ਾਹ ਲੋਕਾਂ ਚ ਹੈਗਾ, ਬੜਾ ਵੱਡਾ ਉਤਸ਼ਾਹ ਜਾਣਾ। ਹਰਿਆਣਾ ਦੇ ਲੋਕ ਬੇਹੱਦ ਉਹਨਾਂ ਨੂੰ ਪਿਆਰ ਕਰਦੇ ਨੇ, ਤੇ ਹਰਿਆਣਾ ਵਾਸੀਆਂ ਨੂੰ ਮੈਂ ਬੇਨਤੀ ਕਰੂੰਗੀ, ਜਿਸ ਤਰੀਕੇ ਪੰਜਾਬ ਦੇ ਵਿੱਚ ਰੁੱਖ ਬਦਲਿਆ, ਹਰਿਆਣਾ ਦੇ ਲੋਕ ਵੀ ਜ਼ਰੂਰ ਬਦਲਣਗੇ।